सारी संगत नूं कह के सतगुरु जी ने हटाया कि भाई हुण समां हो गया है। इस प्रकार दे नाल हुण आओ दीवान विच सजिए, संगतां भी पहुँच गईआं, दीवान दे विच दीवान सज गया। सजे हुए दीवान विच संगतां ने एक बेनती कीती सतगुरु गुरु अर्जन साहिब सच्चे पातशाह जी दे अगे। उस वेले सतगुरु सच्चे पातशाह जदों सारिआं नूं बिठाया ते उस वेले संगतां ने जिहड़े मुखी सिख सन नाल वह भी सतगुरु जी दे कोल बैठ गए ते फिर उन्हां ने एक बेनती कीती। इत्थों तक पिछे आपां प्रसंग विचारिआ है, आओ जिवें अगे प्रसंग आ रहा है मन बिरतियां एकाग्र करदे हुए विचारन सुनन दा यतन करिए जी। श्री गुरु जी तीरथ इस केरा। संगतां ने कहा हे सच्चे पातशाह, आप जी ने तीरथ दे वचन कहे, तीरथ है हे महाराज, ये जिहड़ा तीरथ आप जी ने रचिया है बनाया है, ये वचन कहे हन। तरहो नाम होए बिद्दत बडेरा। सो इस प्रकार इहदा नाम महाराज कृपा करके रखो, जिस करके सारे पासे इस तीर्थ नूं वड्डा करके सारे जाणिया जावे। सोने बुड्ढा को बूजन ठाना। जिस वेले गुरु अर्जन साहिब सच्चे पातशाह जी नूं सिखां ने बेनती कीती, गुरु अर्जन साहिब सच्चे पातशाह जी ने बेनती नूं सुनिया ते फिर बाबा बुढ़ा साहिब जी नूं सतगुरु जी वचन करन लगे ते नाल इस तरह पुछण लगे। कौन नाम इस करहे बखाना। सतगुरु जी कहिंदे, बाबा जी हुण तुसीं दसो इस स्थान दा नाम केड़ा आपां व्याख्यान करिए, केड़ा नाम रखिए, केड़ा नाम दईए इस तीरथ नूं। होए सारथ फलदायक भारी। नाम भी बाबा जी इहो जिहा होवे जिहड़ा सारे अर्थां दे सहित होवे, भाव कि नाम जिहड़ा है ना उहदे अर्थ भी जिहड़े ने उह भी स्पष्ट उहदे अर्थां तों भी पता लगदा होवे। इस वास्ते इहो जिहा नाम रखणा जिहड़ा नाम होवे भी सुखाला ते अर्थ भी छेती समझ लग जांदे होण, फलदायक होण। मज्जत अग की मैल उतारी। जिथे इशनान करके बाबा जी सिख संगतां अपने पापां दी मैल उतारिया करनगियां। जे कोई पाप कर लवेगा उगण सहत होवेगा, जदों इशनान पाने इत्थे करेगा ते उहदा तन भी जिहड़ा है उहदी मैल भी उतरेगी अते मन भी शुद्ध हो जावेगा। श्री गुरु तुम सर्वज्ञ विशाला। बाबा बुढ़ा साहिब जी सतगुरु दे वचन सुन के हाथ जोड़ के कहन लगे, हे सच्चे पातशाह सतगुरु जी, महाराज आप जी ते समर्थ हो, आप जी ते हर पक्ष तों ही महाराज वड्डे हो, समर्थ हो आप जी। लखो वृतांत जो होए त्रै काला। हे मालक जी, तिन्ना लोकां दे विच जां तिन्ना समयां दे विच जो कुछ भी संसार ते वापरिया, पिछे हो चुका जां हुण चल रिहा जां आउण वाले समें विच जो कुछ होणा, हे महाराज इहनां सारे समें दा तिन्ना कालां दा आप जी चंगी तरां ज्ञान रखदे हो, जाणदे हो, आप जी ज्ञाता हो। रावर अछत न समरथ काहू। हे सतगुरु जी, तुहाडी बराबरी वाला होर ते कोई है ही नहीं, महाराज होर कोई तुहाडी समरथा वाला तुहाडी बराबरी वाला नहीं नजर आउंदा। तरहो नाम जिम होए मन माहू। इस वास्ते हे सतगुरु, जिवें आप जी दे मन विच विचार आउंदा है ना वो आप जी ही नाम रखो। हुण भावें कि तत बेते ने, ब्रह्म ज्ञानी ने, उच्ची अवस्था दे मालक ने बाबा जी, पर सतगुरु दे अगे किन्ने निमाणे हो के बेनतियां करदे ने, सतगुरु जी साढ़े कोल इन्नी समर्था किथे है, तुसीं समर्थ हो महाराज, तुहाडी बराबरी कोई नहीं कर सकदा। जिवें आप जी दे मन विच विचार आउंदी है ना, सतगुरु आप जी कृपा करके नाम रखो। श्री अर्जन सब सुनत उचारा। तदों फिर जदों सतगुरु गुरु अर्जन साहिब सच्चे पातशाह जी ने
ਬਾਬਾ ਬੁੱਢਾ ਸਾਹਿਬ ਜੀ ਦੀ ਬੇਨਤੀ ਨੂੰ ਸੁਣਿਆ ਤੇ ਸੁਣ ਕਰਕੇ ਫਿਰ ਸਤਿਗੁਰੂ ਜੀ ਇਸ ਤਰ੍ਹਾਂ ਬਚਨ ਕਰਨ ਲੱਗੇ। ਪੰਜ ਬੱਟੀ ਥਿਤ ਰਾਮ ਉਦਾਰਾ। ਸਤਿਗੁਰੂ ਜੀ ਕਹਿੰਦੇ ਦੁਨੀਆਂ ਤੇ ਸਭ ਤੋਂ ਸੁੰਦਰ ਜਗ੍ਹਾ ਨੂੰ ਪੰਜ ਬੱਟੀ ਕਰਕੇ ਮੰਨਿਆ ਜਾਂਦਾ ਸੀ। ਉਹਨੂੰ ਤਾਂ ਮੰਨਦੇ ਸਨ ਕਿ ਉੱਥੇ ਅਵਤਾਰੀ ਪੁਰਸ਼ ਰਾਮ ਚੰਦਰ ਜੀ ਹੋਏ ਰਹੇ ਨੇ। ਇਸ ਵਾਸਤੇ ਰਾਮ ਦਾ ਕਰਕੇ, ਰਾਮ ਚੰਦਰ ਜੀ ਦਾ ਕਰਕੇ ਉਸ ਪੰਚਵਟੀ ਨੂੰ ਸੁੰਦਰ ਕਿਹਾ ਜਾਂਦਾ ਸੀ। ਇਹਾ ਰਾਮ ਕੋ ਨਾਮ ਸੁਭਾਸਾ। ਤੇ ਇੱਥੇ ਤੇ ਉਹ ਪਰਮੇਸ਼ਰ ਜਿਹੜਾ ਰਮਿਆ ਹੋਇਆ ਉਹ ਤੇ ਕੇਵਲ ਇੱਕ ਯੁੱਗ ਦੇ ਵਿੱਚ ਅਵਤਾਰ ਧਾਰਨ ਕਰਨ ਵਾਲੇ ਰਾਮ ਚੰਦਰ ਸਨ, ਜਿਨ੍ਹਾਂ ਨੇ ਉੱਥੇ ਰਹਿਣਾ ਕੀਤਾ ਤੇ ਪੰਚਵਟੀ ਸੁੰਦਰ ਸ਼ਿੰਗਾਰ ਉਹਦਾ ਦਿੱਤਾ ਜਾਂਦਾ ਹੈ ਹਵਾਲਾ। ਇੱਥੇ ਤੇ ਰੱਬ ਪਰਮੇਸ਼ਰ ਜਿਹੜਾ ਰਮਿਆ ਹੋਇਆ ਪਰਮੇਸ਼ਰ ਹੈ ਉਹਦੇ ਨਾਮ ਦਾ ਵਾਸਾ ਹੈ ਇੱਥੇ, ਭਾਵ ਇੱਥੇ ਤੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ, ਬਾਣੀ ਨੂੰ ਇਕੱਤਰ ਕੀਤਾ ਜਾਣਾ ਹੈ, ਉਹਦੇ ਨਾਮ ਦੀ ਇੱਥੇ ਮਹਿਮਾ ਹੋਵੇਗੀ। ਇਹ ਜਿਹੜਾ ਨਾਮ ਹੈ ਵਾਹਿਗੁਰੂ ਪਰਮੇਸ਼ਰ ਦਾ, ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਵਿੱਚ ਜੋ ਹੈ ਅਸੀਂ ਰਚਨ ਕਰਨਾ ਹੈ, ਬਾਣੀ ਇਕੱਤਰ ਕਰਨੀ, ਜਿਸ ਬਾਣੀ ਦੇ ਵਿੱਚ ਵਾਹਿਗੁਰੂ ਦਾ ਨਾਮ ਹੈ। ਇਸ ਵਾਸਤੇ ਭਾਈ ਇਹ ਸੁੱਖਾਂ ਦੀ ਰਾਸ ਇੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਰਚਨੇ ਹਨ। ਨਾਮ ਸੋ ਨਾਮੀ ਭੇਦ ਨਾ ਕੋਈ। ਸਾਹਿਬ ਕਹਿੰਦੇ ਇਸ ਵਾਸਤੇ ਨਾਮ ਵਿੱਚ ਤੇ ਨਾਮ ਵਾਲੇ ਵਿੱਚ, ਭਾਵ ਕਿ ਰੱਬ ਵਿੱਚ ਤੇ ਰੱਬ ਦੇ ਨਾਮ ਵਿੱਚ ਕੋਈ ਭੇਦ ਨਹੀਂ, ਪ੍ਰਭੂ ਪਰਮੇਸ਼ਰ ਵਿੱਚ ਤੇ ਪ੍ਰਭੂ ਪਰਮੇਸ਼ਰ ਦੇ ਨਾਮ ਵਿੱਚ ਕੋਈ ਭੇਦ ਨਹੀਂ ਹੈ। ਏਕ ਰੂਪ ਜਾਣਤ ਸਭ ਲੋਈ। ਸੋ ਇਸ ਤਰ੍ਹਾਂ ਸਾਰੇ ਲੋਕ ਜਾਣਦੇ ਨੇ ਕਿ ਵਾਹਿਗੁਰੂ ਪਰਮੇਸ਼ਰ ਦਾ ਨਾਮ ਵੀ ਉਹਦਾ ਰੂਪ ਹੀ ਹੈ ਤੇ ਉਹਦਾ ਰੂਪ ਵੀ ਉਹਦਾ ਨਾਮ ਹੀ ਹੈ। ਇਸ ਵਾਸਤੇ ਇੱਕ ਰੂਪ ਕਰਕੇ ਸਾਰੇ ਜਾਣਦੇ ਨੇ ਕਿ ਉਹ ਪਰਮੇਸ਼ਰ ਦਾ ਨਾਮ ਹੈ, ਜਿਹੜਾ ਉਹ ਪਰਮੇਸ਼ਰ ਆਪ ਹੀ ਹੈ। ਰਾਮ ਨਾਮ ਕੀ ਮਹਿਮਾ ਮਹਾ। ਇਸ ਵਾਸਤੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਸੰਗਤ ਜੀ, ਰਾਮ ਪਰਮੇਸ਼ਰ ਦੇ ਜਿਹੜੀ ਮਹਿਮਾ ਉਹ ਤੇ ਬਹੁਤੀ ਵੱਡੀ ਹੈ। ਸਾਰੇ ਸਮੇਂ ਦੇ ਵਿੱਚ ਜਾਂ ਹਰ ਕਾਲ ਦੇ ਵਿੱਚ, ਹਰ ਸਮੇਂ ਦੇ ਵਿੱਚ ਉਹਦੀ ਨਾਮ ਦੀ ਮਹਿਮਾ ਗਾਈ ਗਈ ਹੈ। ਕਦੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਸਿੱਧਾ ਪੁੱਛਿਆ ਸੀ, ਮਹਾਰਾਜ ਤੁਸੀਂ ਕਹਿੰਦੇ ਹੋ ਕਿ ਸਭ ਤੋਂ ਵੱਡਾ ਪਰਮੇਸ਼ਰ ਪ੍ਰਭੂ ਹੈ ਅਤੇ ਮਹਾਰਾਜ ਉਹਦੇ ਤੋਂ ਵੀ ਵੱਡਾ ਹੈ ਕੋਈ? ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਹਾਂ ਪਿਆਰਿਓ, ਉਹਦੇ ਤੋਂ ਵੱਡਾ ਇੱਕ ਹੈ। ਜਦੋਂ ਇੰਨੀ ਗੱਲ ਕਹੀ ਸਿੱਧ ਖਿੜਖਿੜਾ ਕੇ ਹੱਸ ਪਏ, ਕਹਿਣ ਲੱਗੇ ਮਹਾਰਾਜ ਨਾਲੇ ਕਹਿੰਦੇ ਰੱਬ ਸਾਰਿਆਂ ਤੋਂ, ਪਰਮੇਸ਼ਰ ਸਾਰਿਆਂ ਤੋਂ ਵੱਡਾ ਹੈ, ਨਾਲੇ ਕਹਿੰਦੇ ਉਹਦੇ ਤੋਂ ਵੱਡਾ ਵੀ ਕੋਈ ਹੈ, ਉਹਦੇ ਤੋਂ ਵੱਡਾ ਕੌਣ ਹੈ? ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਉੱਚੇ ਉੱਪਰ ਉੱਚਾ ਨਾਉ, ਉਹ ਆਪ ਵੱਡਾ ਹੈ ਅਤੇ ਜਦੋਂ ਉਹਦਾ ਨਾਮ ਲੈਂਦੇ ਉਹਦਾ ਨਾਮ ਉਹਦੇ ਤੋਂ ਵੀ ਵੱਡਾ ਕਹਿ ਦਈਏ। ਮਹਿਮਾ ਬੜੀ ਹੈ ਨਾਮ ਦੀ। ਗੁਰੂ ਸਾਹਿਬ ਜੀ ਨੇ ਮਹਿਮਾ ਦੱਸੀ ਕਿ ਨਾਮ ਦੀ ਬੜੀ ਵੱਡੀ ਮਹਿਮਾ ਹੈ। ਸੋ ਇਸ ਵਾਸਤੇ ਪਰਮੇਸ਼ਰ ਦਾ ਨਾਮ ਬੜਾ ਉੱਤਮ ਹੈ। ਤੇ ਨਾਮ ਦਾ ਖਜ਼ਾਨਾ ਗੁਰਬਾਣੀ ਇੱਥੇ ਇਕੱਤਰ ਕਰਨੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਨਾਮ ਦੇ ਖਜ਼ਾਨੇ ਹਨ ਉਹਨਾਂ ਨੂੰ ਆਪਾਂ ਇੱਥੇ ਤਿਆਰ ਕਰਨਾ ਰਚਨਾ ਹੈ। ਸਤਿਗੁਰੂ ਕਹਿੰਦੇ ਇਸ ਵਾਸਤੇ ਇਸ ਅਸਥਾਨ ਦਾ ਨਾਮ ਰਾਮਸਰ ਹੀ ਬਣਦਾ ਹੈ। ਰਾਮਸਰ, ਰਾਮ ਪਰਮੇਸ਼ਰ, ਸਰ ਉਹਦਾ ਸਰੋਵਰ। ਕਹਿੰਦੇ ਇਸ ਪ੍ਰਕਾਰ ਇਹ ਪਰਮੇਸ਼ਰ ਦੀ ਜਗ੍ਹਾ ਜਿਹੜੀ, ਇਸ ਤਰ੍ਹਾਂ ਵਾਹਿਗੁਰੂ ਪਰਮੇਸ਼ਰ ਦਾ ਹੀ ਇੱਥੇ ਨਾਮ ਦੇ ਨਾਲ ਕਰਕੇ ਬਣਦਾ ਹੈ ਰਾਮਸਰ। ਸਾਹਿਬ ਕਹਿੰਦੇ ਜਿਹੜੇ ਵੀ ਭਾਵੇਂ ਕਦੇ ਜ਼ਿੰਦਗੀ ਨਖਿੱਧ ਵਿੱਚ ਬਤੀਤ ਕਰਦੇ ਹੋਣ, ਪਰ ਇੱਥੇ ਆ ਕੇ ਜਦੋਂ ਕੋਈ ਭਾਵਨਾ ਦੇ ਨਾਲ ਇਸ਼ਨਾਨ ਕਰੇਗਾ, ਦਰਸ਼ਨ ਕਰੇਗਾ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਪਾਪ ਦੂਰ ਹੋ ਜਾਣਗੇ, ਉਹ ਵੀ ਸ਼ੁਭ ਗੁਣਾਂ ਵਾਲੇ ਬਣ ਜਾਣਗੇ। ਸੁਣ ਸੰਗਤ ਸਗਰੀ ਹਰ ਖਾਈ। ਜਦੋਂ ਸੰਗਤ ਨੇ ਸੁਣਿਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ,
ਜਦੋਂ ਪਾਵਨ ਬਚਨ ਸਤਿਗੁਰੂ ਜੀ ਦੇ ਸੁਣੇ ਸਾਰੀ ਸੰਗਤ ਬੜੀ ਖੁਸ਼ ਹੋ ਗਈ ਇਸ ਰਾਮਸਰ ਅਸਥਾਨ ਦੇ ਨਾਮ ਨੂੰ ਸੁਣ ਕੇ। ਹੱਥ ਜੋੜ ਕਰ ਗਰੀਬ ਨਿਵਾਈ। ਤਦੋਂ ਫਿਰ ਹੱਥ ਜੋੜ ਕੇ ਸਾਰਿਆਂ ਨੇ ਸਤ ਬਚਨ ਕਿਹਾ ਤੇ ਆਪਣਾ ਸਿਰ ਨੀਵਾਂ ਕੀਤਾ ਭਾਵ ਨਮਸਕਾਰ ਕੀਤੀ ਸਤਿਗੁਰੂ ਜੀ ਅੱਗੇ। ਤਿਸ ਪਰ ਥਾਏ ਸਬਦ ਗੁਰ ਕੀਨਾ। ਤਦੋਂ ਫਿਰ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੀ ਪਾਤਸ਼ਾਹ ਜੀ ਨੇ ਉੱਥੇ ਬੈਠੀਆਂ ਬੈਠੀਆਂ ਉਸ ਵੇਲੇ ਇੱਕ ਸ਼ਬਦ ਵੀ ਸਤਿਗੁਰੂ ਜੀ ਨੇ ਰਚੀ ਹੈ, ਪਾਵਨ ਬਾਣੀ ਸ਼ਬਦ ਰਚਿਆ ਹੈ। ਨਾਮ ਮਹਾਤਮ ਕੋ ਧਰ ਦੀਨਾ। ਜਿਸ ਤੇ ਇਸ ਰਾਮਸਰ ਸਰੋਵਰ ਦਾ ਮਹਾਤਮ ਬੜਾ ਵੱਡਾ, ਜਿਹੜਾ ਨਾਮ ਦਾ ਮਹਾਤਮ ਜਿਹਦੇ ਵਿੱਚ ਦੱਸਿਆ ਹੈ ਨਾ ਸ਼ਬਦ ਦੇ, ਉਹ ਫਿਰ ਸਤਿਗੁਰੂ ਜੀ ਨੇ ਇੱਥੇ ਉਹ ਸ਼ਬਦ ਰਚਿਆ। ਸਤਿਗੁਰੂ ਜੀ ਨੇ ਉਹ ਸ਼ਬਦ ਗੌੜੀ ਰਾਗ ਦੇ ਵਿੱਚ ਸਾਹਿਬਾਂ ਦੇ ਬਚਨ ਗੁਰੂ ਅਰਜਨ ਸਾਹਿਬ ਜੀ ਦੇ ਆਉਂਦੇ ਨੇ। ਗੌੜੀ ਮਹੱਲਾ ਪੰਜਵਾਂ। ਨਿਤ ਪ੍ਰਤ ਨਾਵਣ ਰਾਮ ਸਰ ਕੀਜੈ, ਝੋਲ ਮਹਾਰਸ ਹਰ ਅੰਮ੍ਰਿਤ ਪੀਜੈ। ਰਾਉ ਨਿਰਮਲ ਉਦਕ ਗੋਬਿੰਦ ਕਾ ਨਾਮ, ਮੱਜਨ ਕਰਤ ਪੂਰਨ ਸਭ ਕਾਮ। ਸੰਤ ਸੰਗ ਤੈ ਗੋਸ਼ਟ ਹੋਏ, ਕੋਟ ਜਨਮ ਕੇ ਕਿਲ ਵਿਖ ਖੋਏ। ਸਿਮਰੈ ਸਾਧ ਕਰੈ ਆਨੰਦ, ਮਨ ਤਨ ਰਵਿਆ ਪਰਮਾਨੰਦ। ਜਿਸੈ ਪ੍ਰਾਪਤ ਹਰ ਚਰਨ ਨਿਧਾਨ, ਨਾਨਕ ਦਾਸ ਤਿਸੈ ਕੁਰਬਾਨ। ਇਹ ਸ਼ਬਦ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਸ ਵੇਲੇ ਜਦੋਂ ਰਾਮਸਰ ਅਸਥਾਨ ਦਾ ਨਾਮ ਰੱਖਿਆ ਇਹ ਸ਼ਬਦ ਰਚਨ ਕੀਤਾ ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਚੌਪਈ ਮੱਜਤ ਜਲ ਇਹ ਸ਼ਬਦ ਪਠੰਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਭਾਈ ਜਦੋਂ ਵੀ ਇੱਥੇ ਇਸ਼ਨਾਨ ਕਰਿਆ ਕਰਨਗੇ ਤੇ ਇਹ ਸ਼ਬਦ ਪੜਿਆ ਕਰਨਗੀਆਂ ਸੰਗਤਾਂ। ਤਿਸ ਤੀਰਥ ਕੋ ਫਲ ਸੋ ਲਹੰਤਾ। ਤੇ ਇਸ਼ਨਾਨ ਕਰਦਿਆਂ ਫਿਰ ਉਹ ਜਦੋਂ ਇਸ਼ਨਾਨ ਕਰਨਗੇ ਇਸ ਤੀਰਥ ਦਾ ਫਲ ਉਹਨਾਂ ਨੂੰ ਮਿਲਿਆ ਕਰੇਗਾ, ਨਾਮ ਦੀ ਮਹਿਮਾ ਦਾ ਉਹਨਾਂ ਨੂੰ ਪਤਾ ਲੱਗਿਆ ਕਰੇਗਾ। ਸੁਣ ਕੇ ਸੰਗਤ ਬਾਕ ਬਿਲਾਸੇ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਸੰਗਤਾਂ ਨੇ ਸੁਣੇ ਤੇ ਉਹਨਾਂ ਨੇ ਸਤਿਗੁਰੂ ਦੇ ਬਚਨ ਮੰਨੇ, ਬੜੇ ਵੱਡੇ ਜਾਣੇ। ਮਸਤਕ ਟੇਕਤ ਪਰਮ ਹੁਲਾਸੇ। ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਬਹੁਤ ਖੁਸ਼ੀਆਂ ਦੇ ਸਹਿਤ ਹੋ ਕੇ ਮਨ ਉਹਨਾਂ ਸੰਗਤਾਂ ਦਾ ਖਿੜ ਗਿਆ। ਸਤਿਗੁਰ ਆਗਿਆ ਸਭ ਕੋ ਦਈ। ਉਸ ਵੇਲੇ ਫਿਰ ਸਤਿਗੁਰੂ ਜੀ ਨੇ ਸਾਰੀ ਸੰਗਤ ਨੂੰ ਜਦੋਂ ਦੀਵਾਨ ਦੀ ਸਮਾਪਤੀ ਹੋ ਗਈ ਤੇ ਸਾਹਿਬਾਂ ਨੇ ਆਗਿਆ ਦਿੱਤੀ ਹੈ ਸੰਗਤਾਂ ਨੂੰ, ਦਿਨ ਮਾਣ ਕਹਿੰਦੇ ਨੇ ਸੂਰਜ ਨੂੰ, ਜਦੋਂ ਸੂਰਜ ਵੀ ਉਸ ਵੇਲੇ ਅਸਤਿਓ ਹੋ ਗਿਆ ਸੀ, ਡੁੱਬ ਗਿਆ ਸੀ, ਸੂਰਜ ਵੀ ਛਿਪ ਗਿਆ ਸੀ ਉਸ ਵੇਲੇ, ਅੱਜ ਰਾਤ ਦਾ ਉਦੋਂ ਸਮਾਂ ਆ ਗਿਆ ਭਾਵ ਕਿ ਹਨੇਰਾ ਸ਼ੁਰੂ ਹੋ ਗਿਆ ਸੀ। ਸ਼੍ਰੀ ਹਰਿ ਗੋਬਿੰਦ ਕੇ ਸੰਗ ਜਾਗੋ। ਧੰਨ ਜਗਤ ਦੇ ਮਾਲਕ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਬਚਨ ਕਰਨ ਲੱਗੇ, ਕਹਿੰਦੇ ਸੰਗਤ ਜੀ ਹੁਣ ਤੁਸੀਂ ਸਾਰੇ ਹੀ ਬਾਲਕ ਹਰਗੋਬਿੰਦ ਜੀ ਦੇ ਨਾਲ ਜਾਣਾ ਕਰੋ। ਗਮਨਹੋ ਨਗਰ ਵਿਖੇ ਸੁਖ ਪਾਵਹੋ। ਫਿਰ ਆਪ ਜੀ ਨਗਰ ਦੇ ਵਿੱਚ ਭਾਵ ਕੇ ਜਿਹੜਾ ਰਾਮਦਾਸਪੁਰ ਨਗਰ ਜਿੱਥੇ ਹੈ ਅੰਮ੍ਰਿਤ ਸਰੋਵਰ ਵਾਲੇ ਪਾਸੇ ਉੱਥੇ ਜਾ ਕੇ ਆਪ ਜੀ ਸੰਗਤਾਂ ਸਾਰੇ ਸੁੱਖਾਂ ਦੇ ਸਹਿਤ ਉੱਥੇ ਰਹਿਣਾ ਕਰੋ। ਹੁਣ ਜਾ ਕੇ ਵਿਦਾ ਕਰੇ ਸਭ ਸੋ ਇਮ ਕਹਿਓ। ਤਦੋਂ ਫਿਰ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਸਾਰੀ ਸੰਗਤ ਨੂੰ ਵਿਦਾ ਕੀਤਾ ਉੱਥੋਂ ਤੇ ਇਸ ਤਰ੍ਹਾਂ ਬਚਨ ਸਤਿਗੁਰੂ ਜੀ ਨੇ ਕਹੇ ਉਹਨਾਂ ਸਾਰਿਆਂ ਨੂੰ। ਢਿੱਗ ਗੁਰਦਾਸ ਰੋ ਬੁੱਢਾ ਰਹਿਓ। ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਸਾਹਿਬ ਜੀ ਫਿਰ ਸਤਿਗੁਰੂ ਜੀ ਦੇ ਕੋਲ ਰਹੇ ਹਨ ਉੱਥੇ। ਸ੍ਰੀ ਹਰਿ ਗੋਬਿੰਦ ਚੰਦ ਨੇ
ਕੇਤ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੋ ਚੰਦਰਮਾ ਸਰੀਖੇ ਗਿਆਨ ਦੇਣ ਵਾਲੇ ਸ਼ਾਂਤੀ ਦੇਣ ਵਾਲੇ ਨੇ ਸੁੱਖ ਵਰਤਾਉਣ ਵਾਲੇ ਨੇ ਚੰਦਰਮਾ ਸਰੀਖੇ ਚੰਦਰਮਾ ਦੀ ਪਾਵ ਸ਼ਾਂਤੀ ਦੇ ਘਰ ਜਿਹੜੇ ਸਤਿਗੁਰੂ ਜੀ ਹਨ ਸਦਨਾ ਪ੍ਰਵੇਸ਼ੇ ਸਭਨੇ ਸਮੇਤ ਤਦੋਂ ਫਿਰ ਬਾਲਕ ਸਰੂਪ ਵਿੱਚ ਹਰਗੋਬਿੰਦ ਸਾਹਿਬ ਜੀ ਸੰਗਤਾਂ ਨੂੰ ਨਾਲ ਲੈ ਕੇ ਤੇ ਉਹ ਗੁਰੂ ਕੇ ਮਹਿਲਾਂ ਵਿੱਚ ਘਰ ਵਿੱਚ ਜਾ ਕੇ ਪਹੁੰਚ ਗਏ ਹਨ ਕਰ ਬੰਧਨ ਸਭ ਆਪਣੇ ਧਾਮ ਤਦੋਂ ਫਿਰ ਇੱਥੋਂ ਸਾਰੇ ਨਮਸਕਾਰਾਂ ਕਰਕੇ ਪਹਿਲਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਤੇ ਨਮਸਕਾਰ ਕੀਤੀ ਸੀ ਮੱਥਾ ਟੇਕਿਆ ਫਿਰ ਬਾਲਕ ਰੂਪ ਹਰਗੋਬਿੰਦ ਜੀ ਅੱਗੇ ਵੀ ਸਿਰ ਝੁਕਾ ਕੇ ਨਮਸਕਾਰ ਕਰਕੇ ਆਪੋ ਆਪਣੇ ਡੇਰਿਆਂ ਘਰਾਂ ਨੂੰ ਚੱਲ ਪਏ ਗਏ ਸਿੱਖ ਕੀਨਸ ਬਿਸਰਾਮ ਫਿਰ ਸਿੱਖ ਹੈ ਬਹੁਤ ਜਿਹੜੇ ਸਾਰੇ ਸਿੱਖ ਸਨ ਉਹ ਵੀ ਚਲੇ ਗਏ ਉਹਨਾਂ ਵੀ ਜਾ ਕੇ ਤੇ ਆਰਾਮ ਕੀਤਾ ਉਸ ਵੇਲੇ ਸ੍ਰੀ ਅਰਜਨ ਡੇਰੇ ਮਹਿ ਰਹੇ ਇੱਧਰ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਹੁਣ ਰਾਮਸਰ ਵਾਲੇ ਸਥਾਨ 'ਤੇ ਜਿੱਥੇ ਤੰਬੂ ਲੱਗਾ ਇੱਕ ਪਾਸੇ ਰਹਿਸ਼ ਵੀ ਬਣਾਈ ਹੈ ਡੇਰਾ ਕੀਤਾ ਹੋਇਆ ਉੱਥੇ ਰਹੇ ਹਨ ਜਿਨ ਦਰਸ਼ਨ ਦੁਖ ਦਾਰਿਦ ਦਹੇ ਜਿਨ੍ਹਾਂ ਸਤਿਗੁਰਾਂ ਦੇ ਦਰਸ਼ਨ ਕਰਦਿਆਂ ਹੀ ਸਾਰੇ ਦੁੱਖ ਦਰਿੱਦਰ ਦਰਿੱਦਰ ਕਹਿੰਦੇ ਨੇ ਗਰੀਬੀ ਨੂੰ ਦੁੱਖ ਅਤੇ ਗਰੀਬੀ ਆਦਿ ਜਿਨ੍ਹਾਂ ਦੇ ਦਰਸ਼ਨ ਕਰਦਿਆਂ ਹੀ ਦੂਰ ਹੋ ਜਾਂਦੀ ਹੈ ਅਜਿਹੇ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਉੱਥੇ ਡੇਰੇ ਵਿੱਚ ਰਹੇ ਹਨ ਸੇਵਕ ਕਿਤਕ ਰਹੇ ਹਿਤ ਸੇਵਾ ਫਿਰ ਨਾਲ ਹੋਰ ਵੀ ਕੁਝ ਕੁ ਸਿੱਖ ਰਹੇ ਨੇ ਜਿਹੜੇ ਇਕਾਗਰਤਾ ਸਹਿਤ ਬੜੀ ਸੇਵਾ ਅਤੇ ਮਹਾਨ ਕਾਰਜ ਕਰਨ ਵਾਲੇ ਕੋਲ ਸਨ ਕੁਝ ਕੁ ਸਿੰਘ ਰਹੇ ਸੇਵਾ ਵਾਸਤੇ ਹਾਜ਼ਰ ਜਿਹੜੇ ਸਮੀਪੀ ਭਾਵ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਹੀ ਰਿਹਾ ਕਰਦੇ ਸਨ ਹਜ਼ੂਰੀਏ ਸਿੱਖ ਜਿਹੜੇ ਹਾਜ਼ਰੀ ਵਿੱਚ ਰਿਹਾ ਕਰਦੇ ਸੀ ਰਾਤ ਦਿਨ ਕੋਈ ਪਹਿਰੇ 'ਤੇ ਰਾਤ ਨੂੰ ਰਹਿੰਦਾ ਕੋਈ ਦਿਨੇ ਸਤਿਗੁਰਾਂ ਦੇ ਕੋਲ ਰਹਿੰਦਾ ਜਿਹੜੇ ਜਿਹੜੇ ਵੀ ਸਦਾ ਹਾਜ਼ਰੀ ਵਿੱਚ ਸਿੱਖ ਰਹਿੰਦੇ ਸਨ ਉਹ ਇੱਥੇ ਵੀ ਕੋਲ ਗੁਰੂ ਸਾਹਿਬ ਜੀ ਦੇ ਰਹੇ ਹਨ ਆ ਕੇ ਫਿਰ ਇੱਥੇ ਜਦੋਂ ਸਮਾਂ ਆਇਆ ਤੇ ਸੂਪਕਾਰ ਕਹਿੰਦੇ ਨੇ ਰਸੋਈਏ ਨੂੰ ਲਾਂਗਰੀ ਨੂੰ ਰਸੋਈਏ ਨੇ ਜਦੋਂ ਭੋਜਨ ਲੰਗਰ ਤਿਆਰ ਕੀਤਾ ਹੈ ਉਹਨੇ ਤਿਆਰ ਕਰਕੇ ਆ ਕੇ ਲਾਂਗਰੀ ਨੇ ਦੱਸਿਆ ਹੈ ਕੀਨ ਸੁਣਾਵਨ ਖਰੋ ਅਗਾਰੇ ਸਤਿਗੁਰੂ ਜੀ ਦੇ ਅੱਗੇ ਖੜ ਕਰਕੇ ਬੇਨਤੀ ਕੀਤੀ ਹੈ ਕਿ ਆਣ ਕੇ ਮਹਾਰਾਜ ਉਹ ਲੰਗਰ ਤਿਆਰ ਹੋ ਚੁੱਕਾ ਆਪ ਜੀ ਵਾਸਤੇ ਸਾਰਿਆਂ ਵਾਸਤੇ ਆਇਸ ਲੈ ਕਰ ਥਾਰ ਮਝਾਰਾ ਫਿਰ ਸਤਿਗੁਰੂ ਜੀ ਦੀ ਆਗਿਆ ਲਈ ਸਿੱਖ ਨੇ ਕਿ ਮਹਾਰਾਜ ਆਗਿਆ ਜੋ ਤੇ ਮੈਂ ਥਾਲ ਜਿਹੜਾ ਹੈ ਉਸ ਨੂੰ ਤਿਆਰ ਕਰਾਂ ਲੰਗਰ ਭੋਜਨ ਤਿਆਰ ਹੋ ਚੁੱਕਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਆਗਿਆ ਲੈ ਕੇ ਥਾਲ ਨੂੰ ਪਰੋਸਿਆ ਸੋਹਣੇ ਤਰੀਕੇ ਦੇ ਨਾਲ ਕੀਨ ਪਰੋਸਨ ਰੁਚਿਰ ਆਹਾਰਾ ਜਿਹੜੇ ਵੀ ਸੋਹਣਾ ਭੋਜਨ ਪ੍ਰਸ਼ਾਦਾ ਸੋਚ ਪਵਿੱਤਰਤਾ ਦੇ ਨਾਲ ਤਿਆਰ ਕੀਤਾ ਉਹ ਫਿਰ ਉਸ ਥਾਲ ਦੇ ਵਿੱਚ ਪਰੋਸਿਆ ਗਿਆ ਹੈ ਪਾਇਆ ਗਿਆ ਰੱਖਿਆ ਗਿਆ ਹੈ ਸ੍ਰੀ ਗੁਰ ਕੋ ਤਬ ਜਾਏ ਅਚਾਇਓ ਤਦੋਂ ਫਿਰ ਉਹ ਥਾਲ ਸਤਿਗੁਰੂ ਜੀ ਦੇ ਕੋਲ ਲਾਂਗਰੀ ਲੈ ਕੇ ਗਿਆ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਉਹ ਲੰਗਰ ਜਿਹੜਾ ਸੀ ਬੜੇ ਪ੍ਰੇਮ ਦੇ ਨਾਲ ਉਸਨੇ ਭਾਵਨਾ ਦੇ ਨਾਲ ਛਕਾਇਆ ਪਾਛੇ ਸਭ ਸਿੱਖਿਆਨ ਮੁਖ ਪਾਇਓ ਜਦੋਂ ਸਤਿਗੁਰੂ ਜੀ ਨੇ ਪ੍ਰਸ਼ਾਦਾ ਛਕ ਲਿਆ ਉਹਨਾਂ ਤੋਂ ਬਾਅਦ ਸਾਰੇ ਸਿੱਖਾਂ ਨੇ ਪੰਗਤ ਲਾ ਕੇ ਫਿਰ ਆਪ ਮੁੱਖ ਵਿੱਚ ਪਾਇਆ ਭਾਵ ਇੰਨਾ ਅਦਬ ਸਤਿਕਾਰ ਸੀ ਕਿ ਪਹਿਲਾਂ ਸਤਿਗੁਰੂ ਜੀ ਲੰਗਰ ਛਕਦੇ ਸਨ ਫਿਰ ਜਦੋਂ ਸੰਗਤਾਂ ਬਾਅਦ ਵਿੱਚ ਲੰਗਰ ਵਿੱਚ ਬਹਿ ਕੇ ਛਕਦੇ ਜਦੋਂ ਸਤਿਗੁਰੂ ਜੀ ਛਕ ਲੈਂਦੇ ਨੇ ਬੈਠੇ ਭਾਵੇਂ ਸਤਿਗੁਰੂ ਜੀ ਵੀ ਲੰਗਰ ਵਿੱਚ ਨਾਲ ਹੁੰਦੇ ਸਨ ਪਹਿਲੇ ਸਤਿਗੁਰਾਂ ਦੇ ਸਮੇਂ ਵੀ ਉਸ ਵੇਲੇ ਵੀ ਜਦੋਂ ਸਤਿਗੁਰੂ ਜੀ ਆਪਣੇ ਮੁੱਖ ਵਿੱਚ ਗਰਾਹੀ ਪਾਉਂਦੇ ਸਨ ਤੋੜ ਕੇ ਬਾਅਦ ਵਿੱਚ ਸੰਗਤਾਂ ਆਪਣੇ ਮੁੱਖ ਵਿੱਚ ਪਾਉਂਦੀਆਂ ਸਨ ਇਸੇ ਤਰ੍ਹਾਂ ਇੱਥੇ ਵੀ ਹੋਇਆ ਜਦੋਂ ਗੁਰੂ ਸਾਹਿਬ ਜੀ ਨੇ ਪ੍ਰਸ਼ਾਦਾ ਛਕਿਆ ਲੰਗਰ ਛਕਿਆ ਫਿਰ ਬਾਅਦ ਵਿੱਚ ਸਾਰੇ ਸਿੱਖਾਂ ਨੇ ਆਪਣੇ ਮੁੱਖ ਵਿੱਚ ਪਾਇਆ ਬੀਤੀ ਜਾ ਮਨ ਘਟਕਾ ਚਾਰੀ ਇਸ ਤਰੀਕੇ ਦੇ ਨਾਲ ਚਾਰ ਘੜੀਆਂ ਜਿਹੜੀ ਇਹ ਰਾਤ ਸੀ ਉਹ ਬਤੀਤ ਹੋ ਗਈ ਨਿਕਟ ਹੋਏ ਗੁਰਦਾਸ ਉਚਾਰੀ
तदों फिर नेड़े हो के भाई गुरदास जी ने सतगुरु गुरु अर्जन साहब सच्चे पातशाह जी ने एक बेनती की थी। सुनो कृपाल सगन बन महा। बेनती की थी, हे कृपालू सतगुरु जी मेरी एक बेनती सुनो। महाराज किन्ना संघना जिहा जंगल दे वांग किन्नी संघनी छाया है इत्थे। ससकर भी नह प्रवेश है इहां। महाराज जी चंद्रमा दियां किरणां भी वेख लो इत्थे अंदर प्रवेश नहीं जे करदियां। इदां दी एकांत है, इदां दी संघनी छां कि महाराज सूरज दियां किरणां ते आउणियां दूर है, चंद्रमा दियां जिहड़ियां किरणां उह वी वेखो धरती ते नहीं इत्थे आउंदियां, प्रवेश नहीं करदियां इस जगह उपर। रामचंद जिम कानन सेवा। सो इस प्रकार कहन लगे जिवें राम चंद्र जी भाव बना विच जिवें रहे सन। महाराज जिवें तुसी दसदे हो आप जी वचन करदे हो ते महाराज जदों रामचंद्र जी अवतार दा समां सी उह वी जंगलां विच जिवें रहे। ते इसे इत्थे भी उस तरह का ही जंगल जिहा नज़र आउण लग पिया जी। भाव किसी दे उदाहरण दे के कोई गल आपां किसी नाल तुलना करदे आ ना, भाई गुरदास जी ने इसे वास्ते तुलना जी कीती है कि जिवें उह जंगल विच रहे सी ते लोकां ने बड़ा सतकारिया कि किन्ना चिर जंगल विच रह के उन्हां गुजारा कीता। महाराज उहो जी जगह ही इत्थे नज़र आउंदी, उहो जिहा ही माहौल बन गया है। वांछत जथा एकांकी होवन। हे सतगुरु जी जिवें आप जी चाहुंदे सन कि एकांत जी जगह होवे, एकांत वखरे जी होना, निराला जिहा होना चाहुंदे सी आप जी। तथा सथल एह कीनस जोवन। ते महाराज तुहाडे वचन सुने ते आ हुण वेख्या ना जगह वल ते उह तुहाडे वचन पूरे उतरे ने, भाव तुहाडे वचनां दा रूप प्रैक्टिकल रूप महाराज नज़र आ गया जिवें आप जी चाहुंदे सी उहो जिहा ही हुण इह जगह सानूं जिहड़ी है नज़र आ रही है। कमलासन तुमरो हित जान। ते भाई गुरदास जी कहिंदे हे सच्चे पातशाह जगत दे मालक सतगुरु जी जिहड़ा कमल ते फुल दे उपर आसन ला के बैठा ना ब्रह्मा, जिहनूं दुनिया दे लोक ब्रह्म शक्ति करके पूजदे हन, महाराज उहने तुहाडे वास्ते प्रथम रचियो इह रुचिरे स्थान। महाराज उहने ते पहलां ही तुहाडे वास्ते इह जगह जिदां रची हुंदी है, उह ते शक्तियां वी तुहाडी सेवा करन दे वास्ते तैयार रहिंदियां ने। जिहो जी जगह आप जी लभदे सी ते महाराज आम मनुख ने ते की इत्थे ते ब्रह्मा वर्गियां बड़ी वड़ियां शक्तियां वी तैयार करन लग पईआं, उहनां तैयार करके तुहानूं सारा कुछ दित्ता। उस वेले इत्थे भाव महिमा सी सतगुरु दी वड़ियाई सी कि महाराज जी देवते भी तुहाडी सेवा लई हाजिर हन। सतगुरु जी ने जदों बेनती नूं सुणिआ, सुण करके सतगुरु सच्चे पातशाह जी वचन करन लगे कि भाई गुरदास सुणना करो। महिमा इस थल महाप्रकाश। सतगुरु जी कहिंदे इस जगह दी महिमा बहुत ज्यादा प्रकाश होवेगी, बड़ी महिमा जिहड़ी फैल जावेगी। रचना अनेक भांत की होवे। सतगुरु कहिंदे इत्थे बड़ी सोहणी रचना होवेगी, बड़ियां सुंदर चीजां बण गईआं इत्थे, तरां तरां दी संघनी वसों संघनियां ते सुंदर चीजां बण गईआं, रचना बड़ी सोहणी होवेगी। प्रगटै गुर प्रताप रिप खोवै। तदों फिर कहिंदे इत्थे गुरु जी दे प्रताप दा प्रकाश होवेगा ते इत्थे रिप खोवै। जे कोई वैरी भी चढ़ के आवेगा ना किसी इस पासे नूं, उहदा वैर भावना मुक जावेगी, भाव उह हार के जावेगा कदे जित के नहीं। ते इह समां आया भी राम रौणी अस्थान वाले पासे कई वार तुरकां ने आ के यतन भी कीता, पर यह अस्थान जिहड़ा सी इह ज्यों दा त्यों गुरु की कृपा दे नाल उत्थे बरकरार रहा। सतगुरु सच्चे पातशाह जी इस वास्ते कहिंदे सन कि वैरी भी भावें कोई वैर भावना लै के भी आवे तां वी उह इस जगह का कोई नुकसान नहीं करेगा, क्योंकि इत्थे गुरु जी का प्रताप जिहड़ा उह प्रगट ही वरतदा रहेगा। इस प्रकार कहे बच अकलंक। सो इस प्रकार सतगुरु जी ने होर भी बड़े बचन कहे, बड़े शिंगार वाले सुंदर बचन, बड़ी महिमा वाले बचन सतगुरु जी ने कहे। भए अरुडन रुचिर प्रियंक।
फिर सतगुरु जी पलंगे ते आराम करने वास्ते सतगुरु जी बैठ गए, सज गए पलंगे दे उपर। आस तरन बर बिसद बिसाले। इधर सतगुरु जी दे वास्ते जेड़ा पलंगा विछिया सी उहदे ते चिट्टे रंग दा बिस्तरा बड़ा सोहना विछिया होया सी। सेज बंद सुंदर दुत वाले। सेज बंद भाव के सोहने उपर चादरां जिहड़ियां सन शोभा पाउण वालियां उह बड़ियां विछियां होईयां हन। चमकत जथा चांदनी अंबर। हुण इत्थे उदाहरण देंदे ने कविराज जी, कहिंदे संगत जी जिस तरीके दे नाल आकाश दे उपर चांदनी चमकदी है ना, उहदी चटियाई उहदी रोशनी चमकदी है, इसे प्रकार ये जिहड़े सुंदर वस्त्र चमकदे सन उस वेले पलंगे उपर। तथा लीन उपर सुभ अंबर। तदों फिर सतगुरु जी ने एक वस्त्र जिहड़ा सी ना जिवें चादर कह दईए खीस कह दईए उपर लैण नूं कोई कंबल आदि है उदों चादर आदि उह भी एक सतगुरु जी ने उपर लै लिया, ਉਹ ਵੀ ਚਿੱਟੇ ਰੰਗ ਦਾ ਬੜਾ ਸੁੰਦਰ ਇਸ ਤਰ੍ਹਾਂ ਉੱਪਰ ਲੈ ਲਿਆ ਇੱਕ ਬਸਤਰ। ਫਿਰ ਸਤਿਗੁਰੂ ਜੀ ਆਪ ਆਰਾਮ ਕਰਨ ਵਾਸਤੇ ਲੇਟ ਗਏ ਹਨ। ਕਿਰਪਾਲੂ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸੁਖਾਂ ਦੇ ਘਰ। ਜਾਮ ਜਾਮਨੀ ਰਹੇ ਜਿਸ ਕਾਲਾ। ਜਦੋਂ ਫਿਰ ਰਾਤ ਬਤੀਤ ਹੋ ਗਈ ਤੇ ਇੱਕ ਪਹਿਰ ਰਾਤ ਦਾ ਸਮਾਂ ਜਦੋਂ ਰਹਿ ਗਿਆ ਤਦੋਂ ਫਿਰ ਸਤਿਗੁਰੂ ਜੀ ਨੇ ਸੋਚ ਕਿਰਿਆ ਕਰਕੇ ਇਸ਼ਨਾਨ ਪਾਨ ਕਰਕੇ ਨਿੱਜ ਸਰੂਪ ਦੇ ਵਿੱਚ ਧਿਆਨ ਜੋੜਿਆ ਧਿਆਨ ਲਾਇਆ ਸਮਾਧੀ ਅਸਥਿਤ ਹੋਏ ਸਤਿਗੁਰੂ ਜੀ। ਸ਼੍ਰੀ ਨਾਨਕ ਕੋ ਸਿਮਰਨ ਠਾਨਾ। ਤਦੋਂ ਫਿਰ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਨ ਦੇ ਅੰਦਰ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀਆਂ ਕੀਤੀਆਂ ਧਿਆਨ ਧਰਿਆ। ਅਰਨੋਦੈ ਹੋਇਓ ਹੋ ਲਖ ਤਾਸੂ। ਤਦੋਂ ਤੱਕ ਫਿਰ ਸਮਾਧੀ ਅਸਥਿਤ ਰਹੀ ਜਦੋਂ ਤੱਕ ਸੂਰਜ ਚੜ੍ਹ ਗਿਆ। ਫਿਰ ਜਦੋਂ ਦਿਨ ਚੜ੍ਹਿਆ ਸੂਰਜ ਚੜ੍ਹਿਆ ਅਤੇ ਉਦੋਂ ਤੱਕ ਅੰਮ੍ਰਿਤ ਵੇਲੇ ਤੋਂ ਲੈ ਕੇ ਸਮਾਧੀ ਵਿੱਚ ਸਤਿਗੁਰੂ ਜੀ ਜੁੜੇ ਰਹੇ ਹਨ। ਟੇਗ ਹਕਾਰ ਬੁੱਢਾ ਗੁਰਦਾਸੂ। ਤਦੋਂ ਫਿਰ ਸਤਿਗੁਰੂ ਜੀ ਨੇ ਨੇਤਰ ਖੋਲ੍ਹੇ, ਸਮਾਧੀ ਤੋਂ ਬਾਹਰ ਆਏ ਹਨ। ਫਿਰ ਬਾਬਾ ਬੁੱਢਾ ਸਾਹਿਬ ਜੀ ਨੂੰ ਅਤੇ ਭਾਈ ਗੁਰਦਾਸ ਜੀ ਨੂੰ ਕੋਲ ਬੁਲਾ ਲਿਆ ਸਤਿਗੁਰਾਂ ਨੇ। ਕਹਿਓ ਮਨੋਰਥ ਆਪਣੇ ਜੀ ਕਾ। ਤਦੋਂ ਫਿਰ ਸਤਿਗੁਰੂ ਜੀ ਨੇ ਜਿਹੜੇ ਮਨ ਦੀ ਸਾਰੀ ਵਿਉਂਤ ਵਿਚਾਰ ਸੀ ਉਸ ਵੇਲੇ ਇਸ ਤਰ੍ਹਾਂ ਸਾਰੇ ਬਚਨ ਸਤਿਗੁਰੂ ਜੀ ਨੇ ਕਹੇ ਦੱਸੇ ਹਨ। ਜਿਸ ਤੇ ਹੋਏ ਸਭਿਨ ਕੋ ਨੀਕਾ। ਜਿਸ ਕਰਕੇ ਸਾਰਿਆਂ ਨੂੰ ਚੰਗੇ ਤਰੀਕੇ ਦੇ ਨਾਲ ਕਾਰਜ ਕਰਨ ਦਾ ਤਰੀਕਾ ਸਮਝਾਇਆ। ਇਉਂ ਕਹਿ ਦਈਏ ਗੁਰੂ ਅਰਜਨ ਸਾਹਿਬ ਜੀ ਨੇ ਡਿਊਟੀਆਂ ਲਾਈਆਂ ਇੱਥੇ ਕਿਹੜੇ ਕਿਹੜੇ ਸਿੱਖ ਨੇ ਕੀ ਕੁਝ ਕਰਨਾ ਹੈ। ਇਸ ਪ੍ਰਕਾਰ ਸਤਿਗੁਰੂ ਜੀ ਹੁਣ ਸਾਰੀ ਪਲੈਨਿੰਗ ਜਿਹੜੀ ਸੀ ਉਹ ਦੱਸ ਰਹੇ ਹਨ। ਸਤਿਗੁਰੂ ਜੀ ਕਹਿਣ ਲੱਗੇ ਬਾਬਾ ਬੁੱਢਾ ਸਾਹਿਬ ਜੀਓ ਭਾਈ ਗੁਰਦਾਸ ਜੀਓ ਹੁਣ ਆਪਾਂ ਚਾਹੁੰਦੇ ਕਿ ਆਪਾਂ ਇਕਾਂਤ ਭਾਵ ਕੇ ਸਾਰਿਆਂ ਤੋਂ ਵੱਖਰੇ ਹੋ ਜਾਈਏ। ਹਿਤ ਦਰਸ਼ਨ ਸਭ ਸਿੱਖ ਉਮਾਹਤ। ਅਤੇ ਪਰ ਇਹ ਹੈ ਕਿ ਜੇ ਆਪਾਂ ਇੱਥੇ ਇਕਾਂਤ ਵਿੱਚ ਬੈਠਦੇ ਹਾਂ ਸਿੱਖ ਸੰਗਤਾਂ ਦੂਰੋਂ ਨੇੜਿਓਂ ਚੜ ਕੇ ਆਉਣਗੀਆਂ, ਉਹਨਾਂ ਨੂੰ ਦਰਸ਼ਨਾਂ ਦੀ ਵੀ ਤਾਂਘ ਹੋਵੇਗੀ, ਉਹ ਦਰਸ਼ਨਾਂ ਦੀ ਇੱਛਾ ਲੈ ਕੇ ਦੂਰੋਂ ਆਉਣਗੇ। ਇਸ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਆਪ ਜੀ ਹੁਣ ਉੱਥੇ ਜਾਣਾ ਕਰੋ। ਸਭ ਸੰਗਤ ਕੋ ਤਾਂ ਟਿਕਾਵਾ। ਉੱਥੇ ਭਾਵ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੰਮ੍ਰਿਤ ਸਰੋਵਰ ਵਿਖੇ ਤੁਸੀਂ ਉੱਥੇ ਜਾਓ, ਜਿਹੜੀਆਂ ਵੀ ਸੰਗਤਾਂ ਆਉਣਗੀਆਂ ਦਰਸ਼ਨਾਂ ਦੀਦਾਰਿਆਂ ਲਈ ਉਹਨਾਂ ਨੂੰ ਉੱਥੇ ਟਿਕਾ ਲੈਣਾ ਕਰਿਓ, ਰੋਕ ਲੈਣਾ ਕਰਿਓ। ਸੁਧਾ ਸਰੋਵਰ ਬਰ ਹਰਿਮੰਦਰ। ਸਮਰਤ ਸਰੋਵਰ ਦੇ ਵਿੱਚ ਜਿਹੜਾ ਬੜਾ ਸੁੰਦਰ ਸੇਠ ਹਰਿਮੰਦਰ ਸਾਹਿਬ ਹੈ ਦਰਬਾਰ ਸਾਹਿਬ, ਪਠਹੋ ਸੁਣਹੋ ਸੁੰਦਰ ਤਿਸ ਅੰਦਰ। ਉਸ ਅੰਦਰ ਜਾ ਕਰਕੇ ਅਤੇ ਬਾਬਾ ਬੁੱਢਾ ਸਾਹਿਬ ਜੀ ਤੁਸੀਂ ਬਾਣੀ ਪੜ੍ਹਨੀ ਅਤੇ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਇਹ ਆਦੇਸ਼ ਦੇਣਾ ਕਿ ਉਹ ਸਾਰੇ ਬਹਿ ਕੇ ਬਾਣੀ ਪੜ੍ਹਨ ਸੁਣਨ ਉੱਥੇ। ਹਮਰੇ ਦਰਸ਼ਨ ਸਮਸਰ ਜਾਲਹੋ।
ते जानना करो जिहड़ा इस तरह करेगा साडे दर्शनां दा फल उहनूं मिलेगा। उत्थे इस प्रकार दे नाल बाणी पढ़नी बाणी सुननी। अज भी जदों आपां सचखंड श्री हरिमंदर साहिब दर्शनां लई जाइए ना ते उत्थे आपां वेखदे आं लंबा समां गुरबाणी दा ही कीर्तन बाणी दा ही प्रवाह चलदा। बेअंत संगतां उत्थे बह के बाणी पढ़दियां वी ने क्योंकि सतगुरु गुरु अर्जन साहब जी दे इह मुबारक बचन सन कि भाई जिहड़ा इत्थे बाणी पढ़ेगा सुनेगा साडे प्रतक दर्शनां दा फल उस नूं मिलेगा। नहीं संसै इस मैं कुछ ठाना हो। सतगुरु गुरु अर्जन साहब जी कहंदे ने बचन करदे ने कि बाबा जी संगतां नूं इह बचन कह दिओ कि इहदे विच शंका ना करन किसे प्रकार भी, भाव के जो गुरु जी ने बचन कहे ने वह सच ने ते शंका ना धारण करियो। इन्ना वड्डा फल मिलेगा इत्थे बाणी बह के बाणी पढ़न सुनन दा। आप रहो तुम तेह ठां जाए। सतगुरु जी कहन लगे बाबा जीओ तुसी हुण उस जगह ते जाके रहना करो, आप जी भी उत्थे रहना करियो। सब संगत रखो अटकाए। सारी संगत नूं अटका के उत्थे फिर रोक करके रखियो। मन बांचत सिखन को दीजहे। तदों फिर संगतां जदों अरदास कराउणगियां ते जिवें असीं उत्थे रहिंदे सां तुसीं उत्थे बैठ के टेक के रहना करो ते मन दीआं इच्छा अनुसार तुसीं उहनां नूं बचन करके सुणाउणा करियो। जो मन दीआं इच्छा होणगीआं उह पूरीआं करनीआं ने। इस तरीके दे नाल सतगुरु जी ने ड्यूटी लाई कि तुसीं उत्थे जो बचन करिआ करोगे उह पूरे होणगे। बाबा जी इस वास्ते जो भी संगतां मंग करिआ करनगियां उहनां नूं उत्थे आप जी ने इस तरह बख्शिशां करनीआं बैठ करके रह करके। सतगुरु कहिंदे जिवें असीं उत्थे रहिंदे सां सारा कुछ करदे सी तिवें हुण तुसीं उत्थे रहिणा करिओ। जिन्नी देर तक असीं इत्थे हाँ उसे तरह सारे कार्ज भाव जिहड़ी मर्यादा सतगुरु जी कहिंदे असीं इह आप कीती रखी है ना उसे मर्यादा दे अनुसार आप जी चरणा करिओ। किते क्योंकि सुभाव बन जांदा है ना हुण जिथे कोई स्थान वेख लईए आपो अपनी मर्यादा किसे दी किसे प्रकार चली जांदी है। पर जो कुछ सतगुरु जी ने सानू बख्शे बड़ा सुखाला जिहा तरीका है। सतगुरु जी कहन लगे बाबा जी उसे प्रकार आप जी मर्यादा नूं निभाउणा करिओ। कार समसत तोरबो करनी। सो इस प्रकार कहिंदे जिहड़ा कार्ज है ना ਉਹ ਸਾਰਾ ਤੁਸੀਂ ਹੀ ਉੱਥੇ ਬਹਿ ਕੇ ਹੁਣ ਕਰਨਾ। ਸੇਵਕ ਜਿਹੜੇ ਨੇ ਉਹਨਾਂ ਦੇ ਆਉਣ ਕਰਕੇ ਆਪ ਜੀ ਨੇ ਜਿਹੜੇ ਆਉਣਗੇ ਉਹਨਾਂ ਦੇ ਮਨ ਦੀ ਇੱਛਾ ਪੂਰੀ ਕਰਨੀ ਅਤੇ ਜਿਹੜੀ ਕਾਰਜ ਸੀ ਨਾ ਉਹ ਵੀ ਸਾਰਾ ਜਿਹੜਾ ਅਸੀਂ ਉੱਥੇ ਕਰਦੇ ਸਾਂ ਕਾਰ ਸੇਵਾ ਦਾ ਕਾਰਜ ਜ਼ਿੰਮੇਵਾਰੀਆਂ ਉਹ ਵੀ ਆਪ ਜੀ ਨੇ ਉਸੇ ਤਰ੍ਹਾਂ ਕਰਨੀਆਂ ਨਿਭਾਉਣੀਆਂ ਹਨ। ਸਭ ਸੰਗਤ ਕੋ ਧੀਰਜ ਧਰਨੀ। ਤਦੋਂ ਫਿਰ ਸਾਰੀ ਸੰਗਤਾਂ ਨੂੰ ਬਾਬਾ ਜੀ ਉੱਥੇ ਤਰਵਾਸਾ ਧੀਰਜ ਦੇਣਾ ਆਇਆ ਹੋਇਆ ਨੂੰ ਪਿਆਰ ਦੇ ਨਾਲ ਉਹਨਾਂ ਨੂੰ ਬਚਨ ਸੁਣਾਉਣੇ ਹਨ। ਆਇਸ ਮਾਨ ਜੋਰ ਕਰ ਹਾਥ। ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਬਚਨ ਮੰਨ ਕੇ ਦੋਵੇਂ ਹੱਥ ਜੋੜੇ ਹਨ। ਸੀਸ ਚਰਨ ਧਰ ਪ੍ਰੇਮ ਕੇ ਸਾਥ। ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਸਤਿਗੁਰੂ ਜੀ ਦੇ ਚਰਨਾਂ ਦੇ ਉੱਪਰ ਬਾਬਾ ਬੁੱਢਾ ਸਾਹਿਬ ਜੀ ਨੇ ਆਪਣਾ ਸੀਸ ਰੱਖਿਆ ਹੈ। ਬੁੱਢਾ ਤਬ ਚੱਲ ਕਰ ਪੁਰ ਆਇਓ। ਤਦੋਂ ਫਿਰ ਆਗਿਆ ਲੈ ਕੇ ਬਾਬਾ ਬੁੱਢਾ ਸਾਹਿਬ ਜੀ ਵੀ ਇੱਧਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਾਲੇ ਅਸਥਾਨ 'ਚ ਅੰਮ੍ਰਿਤ ਸਰੋਵਰ ਵੱਲ ਪਾਸੇ ਆ ਗਏ। ਸਿੱਖ ਸੰਗਤ ਕੋ ਹੁਕਮ ਸੁਣਾਇਓ। ਸਾਰੀ ਸੰਗਤ ਨੂੰ ਇਕੱਤਰ ਕਰਕੇ ਜੋ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਗਿਆ ਕੀਤੀ ਸੀ ਉਹ ਸਾਰੇ ਬਚਨ ਸਤਿਗੁਰੂ ਦੇ ਸੁਣਾ ਦਿੱਤੇ ਸੰਗਤ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ। ਜਿਵੇਂ ਸ੍ਰੀ ਅਰਜਨ ਆਗਿਆ ਦੇਈ। ਜਿਸ ਤਰੀਕੇ ਦੇ ਨਾਲ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਗਿਆ ਦਿੱਤੀ ਸੀ ਤਿਸੀ ਰੀਤ ਨਿਸ ਦਿਨ ਕ੍ਰਿਤ ਕਈ। ਉਸੇ ਮੁਤਾਬਕ ਉਸੇ ਤਰ੍ਹਾਂ ਮਰਿਆਦਾ ਨੂੰ ਨਿਭਾਉਂਦਿਆਂ ਹੋਇਆਂ ਸਾਰੀਆਂ ਰੀਤੀਆਂ ਜਿਹੜੀਆਂ ਇਸੇ ਪ੍ਰਕਾਰ ਕੀਤੀਆਂ ਹਨ ਉਸ ਵੇਲੇ। ਸਭ ਸੰਗਤ ਅੰਮ੍ਰਿਤ ਸਰਨਾਵੈ। ਤਦੋਂ ਫਿਰ ਸੰਗਤਾਂ ਆਉਂਦੀਆਂ ਨੇ
ਉਹ ਅੰਮ੍ਰਿਤ ਸਰੋਵਰ ਵਿੱਚ ਜਦੋਂ ਇੱਥੇ ਆ ਕੇ ਇਸ਼ਨਾਨ ਕਰਦੇ ਹਨ ਦਰਸ਼ਨ ਸ੍ਰੀ ਹਰਿਮੰਦਰ ਜਾਵੇ ਅਤੇ ਫਿਰ ਇੱਥੇ ਇਸ਼ਨਾਨ ਕਰਕੇ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਰਸ਼ਨ ਕਰਨ ਜਾਂਦੇ ਮੇਲ ਕੀਰਤਨ ਹੋਤ ਬਿਸਾਲਾ ਤਦੋਂ ਫਿਰ ਉੱਥੇ ਮਿਲ ਕਰਕੇ ਸਾਰੀ ਸੰਗਤ ਜਿਹੜੀ ਇਸ ਤਰ੍ਹਾਂ ਕੀਰਤਨ ਕਰਦੀ ਜੋ ਅੱਜ ਆਪਾਂ ਵੇਖਦੇ ਹਾਂ ਨਾ ਇਹ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪ ਰਹਿਮਤ ਕੀਤੀ ਹੋਈ ਹੈ ਸਾਰੀਆਂ ਸੰਗਤਾਂ ਮਿਲ ਕੇ ਉੱਥੇ ਕੀਰਤਨ ਕਰਦੀਆਂ ਬੈਠੇ ਬੁੱਢਾ ਵਿੱਚ ਸਭ ਕਾਲਾ ਤੇ ਬਾਬਾ ਬੁੱਢਾ ਸਾਹਿਬ ਜੀ ਵੀ ਫਿਰ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਬੈਠੇ ਰਹਿੰਦੇ ਨੇ ਜਿੱਦਾਂ ਜਿਵੇਂ ਸਤਿਗੁਰੂ ਜੀ ਸੋਭਨੀਕ ਹੁੰਦੇ ਸਨ ਉਹ ਤਾਂ ਤਖ਼ਤ 'ਤੇ ਸਨ ਬਾਬਾ ਬੁੱਢਾ ਸਾਹਿਬ ਜੀ ਸੰਗਤਾਂ ਦੇ ਵਿੱਚ ਵਿਆਹ ਕਰਦੇ ਸਨ ਸਾਰੀ ਸੰਗਤ ਮਿਲ ਕੇ ਹਰ ਜਸ ਕਰਦੀ ਹੈ ਕੀਰਤਨ ਕਰਦੀ ਹੈ ਕੋਈ ਬਾਣੀ ਪੜ੍ਹਦਾ ਹੈ ਬਾਬਾ ਬੁੱਢਾ ਸਾਹਿਬ ਜੀ ਵੀ ਇਹਨਾਂ ਸਾਰਿਆਂ ਦੇ ਵਿੱਚ ਇੱਥੇ ਆਪ ਜਦੋਂ ਤੱਕ ਸਾਰੀ ਸੰਗਤ ਆਉਂਦੀ ਜਾਂਦੀ ਆਪ ਬਾਬਾ ਜੀ ਇੱਥੇ ਸੋਭਨੀਕ ਹੋ ਕੇ ਸਾਰਿਆਂ ਵਿੱਚ ਬੜੇ ਸੁੰਦਰ ਤਰੀਕੇ ਨਾਲ ਬੈਠੇ ਰਹਿੰਦੇ ਨੇ ਅਤੇ ਸਾਰਿਆਂ ਨੂੰ ਧਰਵਾਸਾ ਦਿੰਦੇ ਸਨ ਇਹ ਡਿਊਟੀਆਂ ਇਹ ਸੇਵਾ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਲਾਈ ਹੈ ਇੱਥੇ ਪ੍ਰਸੰਗ ਦੀ ਸਮਾਪਤੀ ਹੈ ਸਮੇਂ ਦੀ ਵੀ ਲਗਭਗ ਸਮਾਪਤੀ ਜਿਵੇਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਨੂੰ ਇੱਕ ਜਗ੍ਹਾ 'ਤੇ ਬਾਣੀ ਨੂੰ ਇਕੱਤਰ ਕਰਨ ਲਿਖਵਾਉਣ ਵਾਸਤੇ ਤਿਆਰੀ ਕਰਨਗੇ ਅਗਲੇ ਦੀਵਾਨਾਂ ਵਿੱਚ ਆਪਾਂ ਵਿਚਾਰਨ ਦਾ ਯਤਨ ਕਰਾਂਗੇ ਜੀ ਹੋਈ ਭੋਚੁਕ ਦੀ ਖਿਮਾ ਅੱਗੇ ਤੋਂ ਸਮਰਥ ਬਖਸ਼ਣੀ ਦੇਹੋ ਸੱਜਣਾ ਸੀਸੜੀਆਂ ਜਿਉਂ ਹੋਵੇ ਸਾਹਿਬ ਸਿਉਂ ਮੇਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।